रहमतुल्लाहि वबरकातुहू। जनाब रहमान अली भाई क्या हाल है जी? अल्लाह का शुक्र, वालेकुम सलाम। सब ठीक ठाक सब ਤੁਹਾਡਾ ਕੀ ਹਾਲ ਹੈ जनाब? जी अल्हम्दुलिल्लाह, अल्लाह का शुक्र शुक्र। माशाल्लाह पपीता लगाया तुसा ना जी सर। ये पहली दफ़ा लाया या अगे भी लाया? नहीं जनाब, है अपना दूसरी बारी लाया। अच्छा दूसरी बारी? हाँ जी, पहले तुसा उत्थे लाया वजीराबाद? हाँ जी, वजीराबाद लगाया है। ਉਹਦਾ ਰਿਜ਼ਲਟ ਕੀ ਰਿਹਾ ਤੁਹਾਡੇ ਕੋਲ? रिजल्ट जी पहली बारी अपना माशाल्लाह लगाया वे, लेकिन फिर भी अल्लाह का शुक्र है बहुत अच्छे रहे हैं। तो ਜ਼ੇਨ ਦੇ ਵਿੱਚ ਤੇ ਇਹੀ ਹੀ ਕਿ ਚਲੋ ਪਹਿਲੀ ਵਾਰੀ ਲਗਾਇਆ, ਅੱਲਾਹ ਪਾਕ ਇਹਨੂੰ ਪੂਰੀਆਂ 'ਚ ਹੀ ਕਰ ਦੇ, ਲੇਕਿਨ ਫਿਰ ਵੀ ਅੱਲਾਹ ਦਾ ਬੜਾ ਸ਼ੁਕਰ ਹੈ, ਪ੍ਰੋਫਿਟ 'ਚ ਹੀ ਰਹੇ ਹਾਂ। ਯਾਨੀ ਕਿ ਪਪੀਤਾ ਅੱਛੀ ਫਸਲ ਹੈ, ਤੁਸੀਂ ਇਹਦੇ ਤੋਂ ਮੁਨਾਫਾ ਲਿਆ ਤੇ ਫਿਰ ਤੁਹਾਨੂੰ ਸ਼ੌਕ ਹੋਇਆ ਕਿ ਦੁਬਾਰਾ ਲਾਈਏ? ਹਾਂਜੀ ਵੇਖੋ ਜੀ, ਫਸਲ ਤੇ ਅੱਛੀ ਹੈ, ਲੇਕਿਨ ਅਗਰ ਇਹਨੂੰ ਐਜ਼ ਏ ਦੂਸਰੀ ਫਸਲ ਨਾਲ ਕੰਪੇਅਰ ਨਾ ਕੀਤਾ ਜਾਏ, ਕਿਉਂਕਿ ਪਪੀਤਾ ਜਿਹੜਾ ਨਾ ਇੱਕ ਬਹੁਤ ਮੁਸ਼ਕਲ ਫਸਲ ਹੈ। ਕਹਿੰਦੇ ਤੇ ਹੈ ਨੇ ਇਹਨੂੰ ਕਿ ਜੀ ਇਹ ਬਹੁਤ ਆਸਾਨ ਹੈ, ਇੰਜ ਹੋ ਜਾਂਦਾ ਉਂਝ ਹੋ ਜਾਂਦਾ, ਲੇਕਿਨ ਨਹੀਂ। ਪਪੀਤਾ ਜਿਹੜਾ ਨਾ ਵਾਹਦ ਇਹੋ ਜਿਹੀ ਫਸਲ ਹੈ ਜਿਹੜੀ ਕਹਿੰਦੀ ਹੈ ਕਿ ਮੇਰੇ ਉੱਪਰ ਚੜ੍ਹ ਕੇ ਰਵੋ, ਠੀਕ ਹੈ। ਇਹ ਜਿਹੜੀ ਹੈ ਨਾ ਸਪਰੇਅ ਵੱਲੋਂ ਨਾਗਾ ਨਹੀਂ ਮੰਗਦੀ, ਖਾਦ ਵੱਲੋਂ ਨਾਗਾ ਨਹੀਂ ਮੰਗਦੀ, ਯਾਨੀ ਕਿ ਇਹਨੂੰ ਬਿਮਾਰੀਆਂ ਦਾ ਬਹੁਤ ਅਟੈਕ ਹੁੰਦਾ ਹੈ, ਜਿਹਦੀ ਵਜ੍ਹਾ ਤੋਂ ਜਿਹੜਾ ਨਾ ਪਪੀਤੇ ਦੇ ਹਰ ਟਾਈਮ ਉੱਪਰ ਰਹਿਣਾ ਪੈਂਦਾ। ਇਹ ਸੇਲ ਭਾਈ ਇਹ ਤੁਹਾਡੀ ਫਸਲ ਕਿੰਨੇ ਦਿਨ ਦੀ ਹੋ ਗਈ? ਜੀ ਮਕਸੂਦ ਭਾਈ ਅਲਹਮਦੁਲਿल्लाह एक ਮਾਹ ਤੇ ਚੰਦ ਦਿਨ ਦੀ। ਇੱਥੇ ਤੁਸੀਂ ਕਿੰਨੇ ਏਕੜ ਲਾਇਆ? ਮਾਸ਼ਾਅੱਲਾ ਅਸਾਂ 6 ਏਕੜ ਤੇ ਕਾਸ਼ਤ ਕੀਤੀ। ਮਾਸ਼ਾਅੱਲਾ ਬੜਾ ਸੋਹਣਾ ਰਿਜ਼ਲਟ ਹੈ ਜਨਾਬ। ਇਹ ਬੀ ਕਿਹੜਾ ਜੇ? ਇਹ ਬੀ ਸਰ MDS ਬੀਜ ਹੈ। MDS ਤੇ ਰੈੱਡ ਲੇਡੀ। ਰੈੱਡ ਲੇਡੀ ਵੀ ਲਾਇਆ ਵੇ? ਹਾਂਜੀ 4 ਏਕੜ ਅਸੀਂ ਰੈੱਡ ਲੇਡੀ ਲਾਇਆ ਤੇ 2 ਏਕੜ ਅਸੀਂ MDS ਲਗਾਇਆ। ਉਹ MDS ਜਿਹੜਾ ਨਾ ਅਸੀਂ ਲਗਾਉਣਾ ਤੇ ਨਹੀਂ ਸੀ, ਇਹ MDS ਦਾ ਨਾ 2-3 ਇਸ਼ੂ ਆ ਰਹੇ ਨੇ। ਇੱਕ ਦੇ MDS ਦੇ ਬੀਜ ਦੇ ਜਰਮੀਨੇਸ਼ਨ ਦੇ ਇਸ਼ੂ ਬਹੁਤ ਜ਼ਿਆਦਾ ਨੇ। ਅਗਰ ਤੁਸੀਂ ਆਪਣਾ 100 ਦੇ ਵਿੱਚੋਂ ਜਿਹੜਾ ਨਾ ਇਹਦਾ 60% ਜਰਮੀਨੇਸ਼ਨ ਹੁੰਦੀ ਹੈ। ਉਸ ਤੋਂ ਇਲਾਵਾ MDS ਫਰੂਟ ਦਾ ਸਾਈਜ਼ ਦਾ ਇਸ਼ੂ ਆਉਂਦਾ ਹੈ। ਸਾਡੀ ਮਜਬੂਰੀ ਹੀ, ਸਾਡੇ ਕੋਲ 1-2 ਪਾਰਟੀਆਂ ਨੇ, ਅਸੀਂ ਨਾ ਉਹਨਾਂ ਦੇ ਵਜ੍ਹਾ ਤੋਂ ਲਗਾਇਆ MDS, ਠੀਕ ਹੈ, ਲੇਕਿਨ ਅਸੀਂ ਲਗਾਉਣਾ ਨਹੀਂ ਸੀ। ਇਹ ਮੰਡੀ ਦੇ ਵਿੱਚ ਜਿਹੜਾ ਨਾ ਸਾਈਜ਼ ਵੱਡਾ ਗਿਣਿਆ ਜਾਂਦਾ ਹੈ। ਇਹ ਤੁਹਾਡਾ ਰੈੱਡ ਲੇਡੀ ਜਿਹੜਾ ਇਹਦੀ ਜਰਮੀਨੇਸ਼ਨ ਕਿੰਨੇ ਪਰਸੈਂਟ ਦੇ? ਇਹ ਜਰਮੀਨੇਸ਼ਨ ਰੈੱਡ ਲੇਡੀ ਦੀ ਤਕਰੀਬਨ 98% 97% ਜਰਮੀਨੇਸ਼ਨ ਹੈ। ਯਾਨੀ ਕਿ ਰੈੱਡ ਲੇਡੀ ਬਹੁਤ ਅੱਛਾ ਰਿਜ਼ਲਟ ਦੇ ਰਿਹਾ ਤੁਹਾਨੂੰ? ਬਹੁਤ ਅੱਛਾ ਰਿਜ਼ਲਟ ਹੈ ਹਾਂਜੀ। ਤੇ ਫਿਰ ਉਸ ਤੋਂ ਇਲਾਵਾ ਫਰੂਟਿੰਗ ਜਿਹੜਾ ਸਾਈਜ਼ ਹੈ ਇਹਦੇ ਵਿੱਚ ਵੀ ਬਹੁਤ ਬਿਹਤਰ ਹੈ, ਠੀਕ। ਪਪੀਤਾ ਜਿਹੜਾ ਵੇ ਮਿੱਠਾ ਵੇ? ਇਹ ਹਾਂਜੀ ਅੱਜ ਕੱਲ੍ਹ ਤੇ ਜਿਹੜਾ ਨਾ ਰੈੱਡ ਲੇਡੀ ਵੀ ਹਾਈਬ੍ਰਿਡ ਬੀਜ ਇੰਜ ਦਾ ਆ ਗਿਆ, ਇਹ ਵੀ ਬਹੁਤ ਮਿਠਾਸ ਵਾਲਾ ਆਇਆ। ਪਹਿਲੇ ਹੈ ਸੀ ਅੱਜ ਤੋਂ 4-5 ਸਾਲ ਪਹਿਲੇ ਜਿਹੜਾ ਨਾ ਰੈੱਡ ਲੇਡੀ ਐਡੀ ਮਿਠਾਸ ਨਹੀਂ ਸੀ, ਲੇਕਿਨ ਹੁਣ ਜਿਹੜਾ ਹਾਈਬ੍ਰਿਡ ਬੀਜ ਆ ਰਿਹਾ ਰੈੱਡ ਲੇਡੀ ਬਹੁਤ ਮਿੱਠਾ ਆ ਰਿਹਾ ਅੱਜ ਕੱਲ੍ਹ। ਤੇ ਤੁਹਾਡਾ ਜਿਹੜਾ ਨਾ ਹੁਣ ਸਟਾਰਟ ਹੈ ਤੇ ਇਸ ਦੀ ਫਰੂਟਿੰਗ ਕਦੋਂ ਸ਼ੁਰੂ ਹੋਏਗੀ? ਇਹਦੀ ਫਰੂਟਿੰਗ ਉਮੀਦ ਹੈ ਇਨਸ਼ਾਅੱਲਾ ਜਿਹੜਾ ਨਾ ਜੁਲਾਈ ਦੀ ਅਖੀਰ ਤੇ ਅਗਸਤ ਤੋਂ ਪਹਿਲੇ ਅਸੀਂ ਇਨਸ਼ਾਅੱਲਾ ਨੂੰ ਤਿਆਰ ਕਰਾਂਗੇ। ਇਸ ਦਾ ਸੁਣਨ ਵਿੱਚ ਇਹ ਆਉਂਦਾ ਜੀ ਇਹ 50 ਲੱਖ ਦਾ ਵੀ ਹੋ ਜਾਂਦਾ ਤੇ 40 ਲੱਖ ਦਾ ਵੀ ਹੋ ਜਾਂਦਾ, ਕਿਉਂਕਿ ਕਈ ਵੀਡੀਓ ਐਸੀਆਂ ਵਾਇਰਲ ਹੋਈਆਂ ਜਿਹਦੇ 'ਚ 60 ਲੱਖ ਵੀ ਕਿਹਾ ਗਿਆ। ਤੇ ਐਸੇ ਵੀ ਦੋਸਤ ਹੈ ਨੇ ਕਿ ਜਿਹੜੇ ਕਹਿੰਦੇ ਨੇ ਜੀ ਕਿ ਅਸੀਂ ਲਗਾਇਆ 5 ਏਕੜ ਮਗਰ ਅਸੀਂ 10% ਵੀ ਨਹੀਂ ਉਹਦੇ 'ਚੋਂ ਜਿਹੜਾ ਨਾ ਅਸੀਂ ਕੋਈ ਅਰਨਿੰਗ ਕਰ ਸਕੇ, ਸਾਡਾ 20 ਲੱਖ ਦਾ ਨੁਕਸਾਨ ਹੋ ਗਿਆ। ਦੇਖੋ ਜੀ ਇਹ ਤੇ ਆਪਣੀ ਮੈਨੇਜਮੈਂਟ ਤੇ ਵੇ ਕਿ ਜਿੰਜ ਦੀ ਤੁਸੀਂ ਮੈਨੇਜਮੈਂਟ ਕਰਨੀ ਉੰਜ ਦਾ ਤੁਹਾਨੂੰ ਰਿਜ਼ਲਟ ਮਿਲਣਾ ਹੈ। ਤੇ ਅਗਰ ਤੁਸੀਂ ਆਪਣਾ ਫੀਲਡ 'ਤੇ ਅੱਛੀ ਮਿਹਨਤ ਕਰਦੇ ਹੋ, ਉਹਨੂੰ ਫੀਲਡ ਨੂੰ ਕਾਮਯਾਬ ਕਰ ਲੈਂਦੇ ਹੋ, ਕੱਲ੍ਹ ਨੂੰ ਤੁਹਾਨੂੰ ਅਗਰ ਮੰਡੀ ਦੇ ਵਿੱਚ ਰੇਟ ਵੀ ਬਿਹਤਰ ਮਿਲ ਜਾਂਦਾ ਹੈ ਤੇ ਫਿਰ ਵੀ ਦੂਸਰੀਆਂ ਕਈ ਫਸਲਾਂ ਨਾਲੋਂ ਅੱਛੀ ਫਸਲ ਹੈ, ਯਾਨੀ ਕਿ ਤੁਹਾਨੂੰ ਠੀਕ ਠਾਕ ਮੁਨਾਫਾ ਦੇ ਜਾਂਦੀ। ਬਾਕੀ ਜਿਹੜਾ 40-50 ਲੱਖ ਵਾਲੀ ਗੱਲ ਹੈ ਇਹ ਸਿਰਫ ਫੇਕ ਹੀ ਹੈ। ਫੇਕ ਹੀ ਹੈ ਹਾਂਜੀ। ਤੇ ਸੇਲ ਸਾਹਿਬ ਤੁਸੀਂ ਜਿਹੜਾ ਕੋਈ ਦੱਸੋ ਸਾਨੂੰ ਕਿ ਇਹ ਜਨਾਬ ਰੈੱਡ ਲੇਡੀ ਜਿਹੜਾ ਜੇ ਇਹ ਹੁਣ ਕਾਮਯਾਬ ਹੈ ਤੁਹਾਡੇ ਇਸ ਇਲਾਕੇ 'ਚ? ਜੀ ਅਲਹਮਦੁਲਿल्लाह ਬਿਲਕੁਲ ਕਾਮਯਾਬ ਹੈ। ਇਸ ਪਿੰਡ ਦੇ ਵਿੱਚ ਇਹਦਾ ਨਾਂ ਹੈ ਖਿਦਰ ਚੱਕ। ਜੀ ਗੁਜਰਾਂਵਾਲਾ ਦਾ ਇਹ ਸਿਆਲਕੋਟ ਬਾਈਪਾਸ ਦੇ ਨਾਲ ਖਿਦਰ ਚੱਕ ਹੈ। ਅਲਹਮਦੁਲਿल्लाह ਇਹਦੇ 'ਚ ਪਿੰਡ ਦੇ ਵਿੱਚ ਪਹਿਲਾ ਟ੍ਰੈਂਡ ਜਿਹੜਾ ਨਾ ਅਸੀਂ ਲੈ ਕੇ ਆਏ ਕਾਸ਼ਤ ਦਾ। ਤੇ ਮੇਰਾ ਜ਼ਮੀਨ ਹੈ, ਅੱਛੀ ਮਿੱਟੀ ਹੈ ਮਾਸ਼ਾਅੱਲਾ, ਆਪਣਾ ਬੜੀ ਅੱਛੀ ਕਾਸ਼ਤ ਹੈ, ਜਰਮੀਨੇਸ਼ਨ ਬਹੁਤ ਅੱਛੀ ਹੈ, ਗਰੋਥ ਅੱਛੀ ਹੈ। ਤੁਹਾਡੇ ਸਾਹਮਣੇ ਦੇਖੋ ਤਨੇ ਦੀ ਮਟਾਈ ਦੇਖੋ। ਬਾਗ ਵਿੱਚ ਇਹ ਕਿੰਨਾ ਪੌਦਾ ਲਾਇਆ ਜੀ? ਇਹ 1 ਏਕੜ 'ਚ ਤਕਰੀਬਨ 950 ਪੌਦਾ ਲਗਾਇਆ ਹੈ ਤੇ ਦੇਖ ਲਓ ਮਾਸ਼ਾਅੱਲਾ ਇਹ 1 ਮਹੀਨਾ ਤੇ ਤਕਰੀਬਨ 3 ਕੇ 4 ਦਿਨਾਂ ਦਾ ਪੌਦਾ ਤੇ ਮਾਸ਼ਾਅੱਲਾ ਇਹ ਜਿਹੜਾ ਨਾ MDS ਮਾਸ਼ਾਅੱਲਾ ਲੱਗਾ ਹੋਇਆ ਤੇ ਇਹ 1 ਮਹੀਨਾ 4 ਦਿਨਾਂ ਦਾ ਪੌਦਾ ਤੇ 70% ਜਿਹੜੇ ਪੌਦੇ ਨੇ ਕੈਪਸੂਲ ਤੇ ਆ ਗਏ ਨੇ। ਇਹ ਮਾਸ਼ਾਅੱਲਾ ਤੁਹਾਡੇ ਪੌਦੇ ਸਾਰੇ ਹੀ ਹੈਲਦੀ ਨੇ। ਹਾਂਜੀ ਇਹ ਦੇਖੋ ਨਾ ਭਾਈ ਜਾਨ, ਇਧਰ ਕੈਮਰਾ ਮਾਰਿਆ ਜੇ, ਇਹ ਦੇਖੋ ਇਹ ਪੌਦੇ ਦੀ ਹਾਈਟ ਦੇਖੋ ਤੇ ਇਹ ਦੇਖੋ ਇਹ ਮਾਸ਼ਾਅੱਲਾ ਹੈਲਦੀ ਪੌਦੇ ਨੇ ਸਾਰੇ ਜੀ ਬਿਲਕੁਲ। ਇਸੇ ਤਰ੍ਹਾਂ ਜਿਹੜੇ ਨੇ ਨਾ ਸਾਰੇ ਪੌਦੇ ਨੇ MDS ਦੇ ਨੇ।
ਜੀ ਸੇਲ ਸਾਹਿਬ ਬਹੁਤ ਸ਼ੁਕਰੀਆ ਜਨਾਬ, ਤੁਹਾਡੇ ਨਾਲ ਆਏ ਆ ਜੀ, ਤੇ ਬਹੁਤ ਬੜਾ ਅੱਛਾ ਸ਼ੁਕਰੀਆ। ਲੱਗਾ ਤੁਹਾਡੀ ਫਸਲ ਦੇਖ ਕੇ। ਜੀ ਤੁਸੀਂ ਇਸ ਤੋਂ ਅੱਲਾਹ ਤਾਲਾ ਤੁਹਾਨੂੰ ਇਸ ਦੇ ਚ ਜਨਾਬ ਆਮੀਨ। ਅੱਛਾ ਰਿਜ਼ਕ ਦੇ। ਸਭ ਨੂੰ ਦੇ ਅੱਲਾਹ ਪਾਕ ਜੀ। ਬਹੁਤ ਸ਼ੁਕਰੀਆ ਜਨਾਬ। ਬਹੁਤ ਸ਼ੁਕਰੀਆ ਤੁਹਾਡੀ ਆਮਦ ਦਾ ਜਨਾਬ। ਬਹੁਤ अस्सलाम वालेकुम। वालेकुम सलाम। ਸ਼ੁਕਰੀਆ।